بسم الله الرحمن الرحيم اللهم كن وليك الحجة ابن الحسن صلواتك عليه وعلى آبائه في هذه الساعة وفي كل ساعة زاد الليل والنهار وليا وحافظا وقائدا وناصرا ودليلا وَإِنَّ نَحْتَا تُسْكِنَهُ وَرْضَكَ تَوْمًا وَتُمَتِّيَهُ فِيهَا وَالطَّوِيلِ يَا رَبَّ مُحَمَّدٍ وَآلِ مُحَمَّدٍ صَلِّ عَلَى مُحَمَّدٍ وَآلِ مُحَمَّدٍ وَاجِّلْ فَرَجَ آلِ مُحَمَّدُ جِي صَلَوَاتٍ صَلِّ عَلَى محمد والے محمد سلوات کا پڑھنا عظیم عبادت ہے اچھی آواز نال سلوات صلی اللہ محمد والے محمد دربار سونا اس دیوار سونے سونی آواز نال سونی سلوات محمد والے جڑا موسم دا سر لے کے بیٹھے ہو سلوات نہ پڑھے جڑا ذکر چ حاضر اچھی آواز نال سلوات اللہم صلی اللہ محمد نعرہ تکبیر اچھی بولو نعرہ تکبیر نعرہ رسالت نعرہ رسالت نعرہ حیدری حیدری حسینیت اچھی بولو حسینیت یزیدیت آل محمد دشمن تلانت پاک سیدہ دے قاتلان تلانت عزداری دے دشمن تلانت عزداراں دے دشمن تلانت سلوات اکو بابا دے بلند میں ڈیوٹی حسین دی شروع کرو سیدہ دے صدقہ توڑے ویڑے وستے رہن بی بی پاک تو انورشان دے رنگ لاوے امی بھائی دی منت مالک قبول فرماوے امین آکھو بھائی جڑے نہیں پیا دے جڑی دعا کابج قبول نہ ہوئے حسین دے ذکر چھوندی میرا مالک جڑے بیمار ان شفا عطا فرما جڑے پریشان ان پریشانیاں دور فرما جڑے بے اولاد ان اولاد ان رینا عطا فرما جڑے بندے اس ذکر چ حاضر ہیں جڑے نہیں جا سکے بی بی پاک جلدی پیو پتران دی چوکھڑ چمن دی توفیق عطا فرمائے امام زمانہ بادشاہ دا ساریاں دعاواں دی کو دعا جلدی ظہور فرما حق تے باطل دا فیصلہ فرما اجازت دی عرش دے واسطے دا ذکر شروع کر امام حسین دا ذکر سونا جویں کائنات وچ قرآن اک تے پڑھن والے لکھاں ویسے ہی کائنات وچ حسین بھی اک تے پڑھن والے لکھاں گرمی دا موسم ہے لیکن موسم دا اثر مرشد اس تے ہوندا ہے جے پیر موسمی ہون جے سلی نو منے ہوے اس تے موسم دا اثر شفقت بھرا نہیں ہوندا وعدہ ہی بھائی نال حاضری ضروری ہے میرے ویکھے جناب دیاں زیارتاں واسطے حاضر ہو گیا کمال شخصیات میرے تو پہلے گفتگو کر گئے قبلہ شوکت رضا شوکت صاحب اللہ ان دی زندگی دراز فرما میرے بعد میرا سکا ویر نجم الحسن شرازی تشریف فرما امام حسین ارشاں نے بخت فرما کوئی آخری دعویٰ نہیں نہ کو پہلے دن آیا بھی میں تیرے تو منوانا ہے داڑھی نہیں لتھی تو میں تھوڑے سامنے ڈیوٹیاں شروع کی تھیں اج اگر پوری دنیا چمران کاظمی ہے تو ترس ہے بطول دے پتراں دا لیکن تھوڑا بہت با منشا جی امتحان تو میرا بھی حق بن دے میں لواں چلو میں ایک لفظ تو بعد اندازہ لانا شوکت برا آج معیار کتھے کوشش کرے جی بھائی مائیاں چپ ہو جان کسی طریقے اللہ کرے امام زمانہ بادشاہ دا ذکر ہے اسیں ہاں منتظر میرے بادشاہ دے بندے دور نزدیک تو کٹھے ہوندے نا جی ویکھو میرے لئی ویکھے بندے دور نزدیک کو کٹھے ہو کے ذکر کردے نا آل محمد دا سانو ہور کم ہی کوئی نہیں کدے بہ کے سوچ جڑا اپنے گھر چ بلا کے ٹکر کھوا کے ہر چیز دے کے دعا قبول کر کے جنت دے کے ٹور دے حسین عظیم کتنا ہے مہربانی مہربانی میرے کو بس کوشش کر دیا ہو تو میں لفظ آکھاں بسم اللہ کرنا جی او حسین عظیم کتنے او حسین کریم کتنے کریم ابن کریم بن مانگے عطا کرنے والا دیکھو جی موسم بھی بدل دے تھوڑا تھوڑا تسی بھی ذرا تھوڑا جہا بدلیا جی امام زمانہ تو نسل توجہ بھائی
ਜਿਹੜੇ ਬੰਦੇ ਇੱਕ ਗੱਲ ਮੇਰੀ ਗੱਲ ਯਾਦ ਰੱਖਿਆ ਜੀ, ਮਜਲਿਸ 'ਚ ਬਹਿ ਕੇ ਬੰਦਾ ਸਾਹ ਵੀ ਲਵੇ ਤਾਂ ਇਬਾਦਤ ਹੈ, ਕਦੇ ਬਹਿ ਕੇ ਸੋਚ ਜਿੱਥੇ ਸਾਹ ਲੈਣਾ ਇਬਾਦਤ ਹੈ ਉੱਥੇ ਬੋਲਣਾ ਕਿੱਡੀ ਵੱਡੀ ਇਬਾਦਤ ਹੈ। ਇਬਾਦਤ ਆਉਂਦੀ ਨਾ ਸਵਾਬ ਵਾਸਤੇ, ਜਿੱਥੇ ਸਾਹ ਲੈਣਾ ਇਤਨਾ ਸਵਾਬ ਹੈ ਬਾਬਾ, ਅਤੇ ਉੱਥੇ ਬੋਲਣਾ ਕਿੱਡਾ ਵੱਡਾ ਸਵਾਬ ਹੈ। ਅਤੇ ਜਿਹਨੂੰ ਟੁੱਕਰ ਦੇ ਟੇਸਟ ਦਾ ਪਤਾ ਹੋਵੇ ਅਤੇ ਮਜਲਿਸ 'ਚ ਬੋਲਣ ਦਾ ਪਤਾ ਨਾ ਹੋਵੇ, ਕਿਉਂਕਿ ਬਿਰਾ ਉਸ ਬੰਦੇ ਦੇ ਜੀਣ ਦਾ ਕਿਹੜਾ ਫਾਇਦਾ, ਉਸਨੂੰ ਬੰਦਾ ਮਾਰੀ ਜਾਏ ਤਾਂ ਚੰਗਾ ਹੈ ਨਾ, ਜਿਹਨੂੰ ਆਲੇ ਮੁਹੰਮਦ ਦੇ ਜ਼ਿਕਰ 'ਚ ਆ ਕੇ ਬੋਲਣ ਦਾ ਹੀ ਨਹੀਂ ਪਤਾ। ਕਿਉਂਕਿ ਇੱਥੇ ਬਹਿ ਕੇ ਸਿਰਫ ਇਹ ਨਹੀਂ ਵੇਖਣਾ ਵੀ ਮੈਂ ਆਇਆ ਬੈਠਾ ਅਤੇ ਮੈਂ ਆਇਆ ਬੈਠਾ ਤਾਂ ਬੜੀ ਵੱਡੀ ਗੱਲ ਹੈ ਜੋ ਮੈਂ ਸਾਈਆਂ ਦਾ ਜ਼ਿਕਰ ਨਾ ਭਾਈ, ਜਿਹੜਾ ਤੈਨੂੰ ਬੁਲਾ ਸਕਦਾ ਉਹ ਤੈਨੂੰ ਨਹੀਂ ਵੀ ਬੁਲਾ ਸਕਦਾ। ਵਾਰ ਵਾਰ ਬਾਨੀਆਂ ਦੇ ਵੀ ਹੁਕਮ, ਆਤਮੀਆਂ ਦੇ ਵੀ ਹੁਕਮ, ਸਾਰੇ ਹੁਕਮ ਪੂਰੇ ਵੀ ਨਹੀਂ ਕਰ ਸਕਦਾ ਅਤੇ ਛੋੜ ਵੀ ਨਹੀਂ ਸਕਦਾ, ਵਕਤ ਜ਼ਾਇਆ ਵੀ ਨਹੀਂ ਕਰਨਾ। ਮਜਲਸਾਂ ਢੇਰ ਸਾਰੀਆਂ, ਜਿੱਥੇ 12 ਵਜੇ 12:30 ਖੜ੍ਹੇ ਹੋਣਾ ਉੱਥੇ 1:15 ਦੇ ਕਰੀਬ ਖੜ੍ਹੇ ਹੋ ਗਏ। ਚਲੋ ਡਿਊਟੀ ਮੌਲਾ ਦੀ, ਭੂਮੀ ਸਾਰਿਆਂ ਦਾ ਵੀਰ ਹੈ, ਸਾਰੇ ਜ਼ਾਕਿਰ ਬਾਨੀ ਦੀ ਹੈਸੀਅਤ ਨਾਲ ਸ਼ਾਮਿਲ ਹੈ। ਉਹ ਇੱਕ ਬਾਈ ਮੈਨੂੰ ਹੁਣ ਮੈਂਬਰ 'ਤੇ ਆ ਚਿੱਟ ਦਿੱਤੀ ਹੈ, ਜੇ ਕੋਈ ਮੌਜੂਦ ਹੋ ਤਾਂ ਮੇਰੀ ਤਾਈਦ ਕਰਦੇ ਸੀ, ਉਹਦੀ ਮੈਂ ਤਾਈਦ 'ਚ ਇੱਕ ਸ਼ੇਰ ਕਸੀਦਾ ਪੜ੍ਹਦਾ ਜਿਤਨਾ ਇਹ ਬਰਦਾਸ਼ਤ ਕਰ ਗਏ। ਹਾਓ ਖੁਸ਼ ਕਿਸਮਤ ਹੈ ਜਿਹੜਾ, ਸਾਊਂਡ ਲਵੀ, ਬਣ ਜਾਵੇ ਖੁਸ਼ ਕਿਸਮਤ ਹੈ ਜਿਹੜਾ, ਬਣ ਜਾਵੇ ਖੁਸ਼ ਕਿਸਮਤ ਹੈ ਜਿਹੜਾ, ਬਣ ਜਾਵੇ ਹੁਬਦਾਰ ਅਲੀ ਦਿਆਂ ਪੁੱਤਰਾਂ ਦਾ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਜਿਹੜੇ ਨਹੀਂ ਬੋਲੇ ਹੱਲੋ ਸਹੀ, ਮੈਨੂੰ ਪਤਾ ਲੱਗੇ ਜੀਂਦੇ ਨੇ। ਖੁਸ਼ ਕਿਸਮਤ ਹੈ ਜਿਹੜਾ, ਬਣ ਜਾਵੇ ਹੁਬਦਾਰ ਅਲੀ ਦਿਆਂ ਪੁੱਤਰਾਂ ਦਾ। ਸਾਨੂੰ ਜਾਨ ਤੋਂ ਪਿਆਰਾ ਲੱਗਦਾ ਏ ਜ਼ਵਾਰ ਅਲੀ ਦਿਆਂ ਪੁੱਤਰਾਂ। ਸ਼ਾਬਾਸ਼ ਬਈ, ਸ਼ਾਬਾਸ਼ ਬਈ, ਹਾਂ ਦੂਜੇ ਬੋਲੋ ਹੈਦਰੀ। ਸਾਨੂੰ ਜਾਨ ਤੋਂ ਪਿਆਰਾ ਲੱਗਦਾ ਏ ਜ਼ਵਾਰ ਅਲੀ ਦਿਆਂ ਪੁੱਤਰਾਂ ਦਾ। ਮੇਰੇ ਵੱਲ ਵੇਖਿਆ ਸੀ, ਮੈਂ ਪਹਿਲੇ ਆਖਿਆ ਟੁੱਕਰ ਬਾਈ ਜੀ ਖਾ ਲੈਣਾ ਬੜਾ ਹੀ ਸੌਖਾ ਹੈ, ਜ਼ਿਕਰ 'ਚ ਬਹਿ ਕੇ ਬੋਲਣਾ ਹੀ ਤਾਂ ਔਖਾ ਹੈ, ਲਫ਼ਜ਼ ਮੈਂ ਪੜ੍ਹਸਾਂ ਜਿਹਨੂੰ ਤਕਲੀਫ ਹੋਈ, ਮੇਰਾ ਦਿਲ ਕਰਦੀ, ਮੈਂ ਆਪਣੇ ਭਾਈਆਂ ਨੂੰ ਆਖਸਾਂ, ਸ਼ਾਗਿਰਦਾਂ ਨੂੰ ਆਖਸਾਂ ਵੀ ਚਾਹੋ ਅਤੇ ਲੈ ਚਲੋ ਅੱਗੇ ਮੈਂਬਰ ਉਹਦੇ ਕੋਲ ਜਾ ਕੇ ਉਹਨੂੰ ਇਕੱਲੇ ਨੂੰ ਸੁਣਾਵਾਂ, ਤੂੰ ਹੁਸੈਨ ਦੀ ਮਜਲਿਸ 'ਚ ਬੈਠਾ ਹੈ, ਪੌਮੀ ਬਾਨੀ ਨਾ ਹੋਵੇ, ਨਜ਼ਮ ਜ਼ਾਕਿਰ ਨਾ ਹੋਵੇ, ਇਮਰਾਨ ਕਾਜ਼ਮੀ ਮੈਂਬਰ 'ਤੇ ਨਾ ਹੋਵੇ, ਸ਼ੌਕਰ ਦਾ ਸ਼ੌਕਰ ਸਾਹਿਬ ਨਾ ਪੜ੍ਹਨ, ਕਾਜ਼ੀ ਵਸੀਮ ਨਾ ਪੜ੍ਹੇ, ਜਿਤਨੇ ਆ ਰਹੇ ਉਹ ਨਾ ਪੜ੍ਹਨ, ਫਿਰ ਮਜਲਿਸ ਹੋਵੇ ਕਿੱਥੇ? ਇਹ ਮਜਮਾ ਨਾ ਸੁਣੇ, ਕੌਣ ਸੁਣੇ? ਬਾਨੀ ਕੌਣ ਹੋਵੇ? ਕਿਤਨੀ ਕੀਮਤ ਦਿੰਦੇ ਹੋ? ਜਾਂ ਤਾਂ ਹੁਕਮ ਨਾ ਦੇ ਜਾਂ ਸਿਰ ਨਾ ਹਲਾ। ਕੌਣ ਬਾਨੀ ਹੋਵੇ? ਜ਼ਾਕਿਰ ਕੌਣ ਹੋਵੇ? ਮਜਮਾ ਕੌਣ ਹੋਵੇ? ਤੇ ਫਿਰ ਪਤਾ ਲੱਗੇ ਹੁਸੈਨ ਕੌਣ ਹੈ। ਮਜਲਿਸ ਦਾ ਬਾਨੀ ਰੱਬ ਹੋਵੇ, ਅੱਗੇ ਸੁਣਦੀ ਪਾਕ ਬਤੂਲ ਹੋਵੇ। ਸ਼ਾਬਾਸ਼ ਸ਼ਾਬਾਸ਼ ਜੀ, ਬਿਸਮਿਲ੍ਲਾ ਸਹੀ ਹੈ ਜੀ, ਬਿਸਮਿਲ੍ਲਾ ਕਰਾਂ ਜੀ, ਹੱਥ ਕਿਸੇ ਦੇ ਮੁਹਤਾਜ ਨਾ ਹੋਣ ਜੀ, ਮੈਂ ਬਿਸਮਿਲ੍ਲਾ ਕਰਾਂ ਭਾਈ ਜਾਨ। ਮਜਲਿਸ ਪੀਰ ਮਹੱਲ ਨਾ ਹੋਵੇ, ਮਜਲਿਸ ਹੋਵੇ ਕਿੱਥੇ? ਮਜਲਿਸ ਦਾ ਐਲਾਨ ਕੌਣ ਕਰੇ? ਵੇਖੋ ਨਾ, ਸੈਕਟਰੀ ਸਾਹਿਬ ਉੱਠੇ, ਉਹਨਾਂ ਐਲਾਨ ਕੀਤਾ ਇਮਰਾਨ ਕਾਜ਼ਮੀ ਬਾਦ ਨਜ਼ਮ, ਇਹ ਉਹਨਾਂ ਐਲਾਨ ਕੀਤਾ, ਕੌਣ ਸੈਕਟਰੀ ਹੋਵੇ, ਕੌਣ ਜ਼ਾਕਿਰ ਹੋਵੇ, ਕੌਣ ਬਾਨੀ ਹੋਵੇ, ਕੌਣ ਮਜਮਾ ਹੋਵੇ, ਅਤੇ ਮੌਜੂ ਕੀ ਹੋਵੇ? ਇੱਕ ਸ਼ੇਰੇ 'ਚ ਮਾਲਕ ਪੁੱਤਰ ਦੇ ਵੀ ਜ਼ਿਕਰ ਦਾ ਸਦਕਾ, ਇੱਕ ਸ਼ੇਰੇ 'ਚ ਸਾਰੀ ਗੱਲ ਪੜ੍ਹ ਕੇ ਮੈਂ ਪਿਆਦਾ। ਮਜਲਿਸ ਦਾ ਬਾਨੀ ਰੱਬ ਹੋਵੇ, ਅੱਗੇ ਸੁਣਦੀ ਪਾਕ ਬਤੂਲ ਹੋਵੇ। ਕਰੇ ਮਜਲਿਸ ਦਾ ਐਲਾਨ ਅਲੀ, ਖੁਦ ਜ਼ਾਕਿਰ ਆਪ ਰਸੂਲ ਹੋਵੇ। ਫਿਰ ਜਾ ਕੇ ਬਿਆਨ ਹੋ ਸਕਦਾ ਏ ਮਈਆਰ ਅਲੀ ਦਿਆ ਪੁੱਤਰਾਂ। ਸਦਕੇ ਹੱਦ ਜੇ ਹੈਦਰੀ, ਮਈਆਰ ਅਲੀ ਦਿਆਂ ਪੁੱਤਰਾਂ ਦਾ, ਹੁਬਦਾਰ ਅਲੀ ਦਿਆਂ ਪੁੱਤਰਾਂ ਦਾ। ਹਾਏ ਉਹ ਮੈਂ ਸਦਕੇ ਜਾਵਾਂ, 5 ਦਿਲਹੱਜੇ 11 ਦਿਲਹੱਜੇ ਇਸ ਹਿਸਾਬ ਵਾਲੇ ਨਾਲ, ਜਿਹੜੀਆਂ ਜਿਹੜੀਆਂ ਡਿਊਟੀਆਂ, 6 ਸ਼ਾਬਾਨ
ਗਯੂਰ ਪੀਰ ਕੋਲ, 11 11 ਦੇ ਲਹਾਜ ਭਾਈ ਕੋਲ ਹਾਜ਼ਰੀ ਹੋ ਸੀ। ਤਵੱਜੋ ਭਾਈ, ਉਹ ਜਿਹੜੀ ਜਾਈ ਹੈ 11 ਦੇ ਲਹਾਜ ਮਜਲਿਸ ਪੜ੍ਹ ਸਕ, ਜਿਹੜੀਆਂ ਜਿਹੜੀਆਂ ਡਿਊਟੀਆਂ ਹਰ ਸਾਲ ਕੋਸ਼ਿਸ਼ ਕਰਦਾ ਬਸ ਲੱਗਦਿਆਂ, ਜਿਹੜੀਆਂ ਡਿਊਟੀਆਂ ਵਾਅਦਾ ਕਰਦਾ ਉਹ ਪੂਰੀ ਕਰਦਾ। ਅਲੀ ਦਿਆਂ ਪੁੱਤਰਾਂ ਦਾ ਯਾ ਬੀਬੀ ਪਾਕ, ਯਾ ਤਾਂ ਉਹ ਬੰਦਾ ਸ਼ੀਆ ਨਾ ਹੋਵੇ ਅਤੇ ਜਾਂ ਉਹ ਸ਼ੀਆ ਨਾ ਹੋਵੇ, ਨਾ ਸ਼ੇਰ ਬਣਾ ਅਤੇ ਬੰਦਾ ਸਿਰ ਹਲਾ ਜਾਏ, ਉਹਦੇ ਆਉਣ ਦਾ ਫਾਇਦਾ ਕਿਹੜਾ? ਜਲੂਸ ਲੰਘੇ ਤਾਂ ਬੰਦੇ ਰੋਕ ਲੈਂਦੇ ਨੇ, ਆਦਨ ਇੱਥੋਂ ਨਾ ਲੰਘੋ, ਸਾਨੂੰ ਚੰਗਾ ਨਹੀਂ ਲੱਗਦਾ। ਅਤੇ ਫਿਰ ਉਹਨੂੰ ਪੁੱਛੋ ਨਾ ਤੂੰ ਕੌਣ ਤੱਕ ਸੀ? ਮੈਂ ਮੁਸਲਮਾਨ ਹਾਂ, ਜਿਹੜਾ ਮੁਸਲਮਾਨ ਹੈ ਉਹ ਮਾਤਮੀ ਹੋ, ਮੇਰੇ ਨਾਲ ਰਲਦੇ ਹੋ, ਮੁਸਲਮਾਨ ਨਾਲ ਗੱਲ ਕਰੀਏ। ਉਹਨੂੰ ਮੁਖਾਤਿਬ ਹੋ ਕੇ ਪਿਆ, ਉਹਨੂੰ ਪੁੱਛਦੀ ਹੈ ਕੀ ਹੈ ਤੁਹਾਡਾ ਘੋੜਾ ਹੈ? ਉਹ ਸ਼ਬੀ ਨਹੀਂ ਆਦਾ, ਉਹ ਆਦਾ ਘੋੜਾ ਹੈ। ਮੈਂ ਉਸਨੂੰ ਮੁਖਾਤਿਬ ਹੋ ਕੇ ਤੁਹਾਨੂੰ ਨਾਰਾ ਲਾ ਕੇ, ਜਿਹੜਾ ਉਹਨਾਂ ਲਈ ਉਹ ਬੇਸ਼ੱਕ ਨਾ ਬੋਲੇ, ਸਾਡੇ ਵਾਲਾ ਸਿਰ ਸਿਰ ਨਾ ਹਲਾਵੇ, ਜ਼ੁਬਾਨ ਹਲਾਵੇ, ਉਹ ਆਦਾ ਘੋੜਾ ਹੈ। ਉਹਨੂੰ ਮੁਖਾਤਿਬ ਕਰਕੇ ਮੈਂ ਪਿਆ ਦਾ ਸ਼ਬੀਰ ਦੀ ਪਾਕ ਸਵਾਰੀ ਏ, ਕੁਝ ਸੋਚ ਸਮਝ ਕੇ ਭੌਂਕਿਆ ਕਰ, ਜਿਹਦਾ ਕਲਮਾ ਪੜਦਾ ਓ ਬੰਦਿਆ, ਕੁਝ ਉਹਦੇ ਬਾਰੇ ਸੋਚਿਆ ਕਰ, ਖੁਦ ਪਾਕ ਮੁਹੰਮਦ ਬਣਦਾ ਰਿਹਾ ਰਾਵਾਰੇ ਅਲੀ ਦੇ ਪੁੱਤਰਾਂ ਦਾ, ਖੁਦ ਖੁਦ ਪਾਕ ਮੁਹੰਮਦ ਜੀ ਸਦਕੇ ਜੀ ਬਿਸਮਿਲ੍ਲਾ ਕਰਾ ਜੀ, ਤੁਸੀਂ ਜੀਓ ਅਦਾਦਾਰ ਜੀਓ, ਖੁਦ ਪਾਕ ਮੁਹੰਮਦ ਬਣਦਾ ਰਿਹਾ ਰਾਹਵਾਰੇ ਅਲੀ ਦੇ ਪੁੱਤਰਾਂ ਦਾ, ਸਾਨੂੰ ਜਾਨ ਤੋਂ ਪਿਆਰਾ ਲੱਗਦਾ ਏ ਜ਼ਵਾਰੇ ਅਲੀ ਦੇ ਪੁੱਤਰ। ਛੋੜੂ ਹਮ ਸ਼ੇਰ ਪੜ ਜਾਣਾ, ਏਡਾ ਸੋਹਣਾ ਸਿਰ ਨਹੀਂ ਹਿਲਾਉਣਾ, ਜ਼ੁਬਾਨ ਹਿਲਾਉਣੀ। ਚਾਰ ਦਿਹਾੜੇ ਪਹਿਲੇ ਵੀ ਮਜਲਿਸ ਵਿੱਚ ਮਿਲਣੇ, ਇੰਝ ਹੀ ਹੁਣ ਜ਼ਰਾ ਸਿਰ ਨਹੀਂ ਹਿਲਾਉਣਾ, ਹੁਣ ਜ਼ੁਬਾਨ ਹਿਲਾਉਣੀ। ਤਵੱਜੋ ਸਰ ਜੀ, ਅੱਛਾ ਕੋਈ ਗੱਲ ਨਹੀਂ, ਬੋਲੀ ਬਈ ਬੋਲੀ, ਬੋਲੇਗਾ ਤੇ ਹਰ ਸ਼ੈ ਖਤਮ, ਥਕਾਵਟਾਂ ਦੂਰ। ਵਜਤੇ ਮੂੰਹ ਨਤਵਾ ਮਾਲਾ ਬੇਹੀ ਮਸਕੀਨ ਵਜਤੀ ਮੰਵਾ ਸੀਰਾ, ਮਤਲਬ ਕੋ ਸੁਣੀਏ ਪੇ ਸੋਚਦੋ ਵੀ ਸ਼ੀਆਂ ਦਾ ਜ਼ਾਕਰ ਕੁਰਾਨ ਪੇ ਪੜਦੇ, ਸਾਡੀ ਮਜਬੂਰੀ ਹੈ, ਸਾਡੇ 'ਚ ਹਾਫਿਜ਼ ਆਉਂਦੇ ਨੇ, ਅੰਨੇ ਨਹੀਂ ਆਉਂਦੇ। ਥੋੜ੍ਹੀ ਜਿਹੀ ਆਵਾਜ਼ ਜ਼ਿਆਦਾ। ਅੱਛਾ ਬੰਦੇ ਤੁਰ ਪਏ ਸਲਮਾਨ ਕੋਲ ਆ ਕਹਿੰਦੇ ਨੇ, ਇੱਕ ਵਾਰੀ ਬੰਦਾ ਸਹੀਦਾਂ ਦੇ ਬੂਹੇ ਤੋਂ ਮੰਗੇ ਤੇ ਮੁੜ ਦੂਸਰੇ ਬੂਹੇ ਤੇ ਜਾਣ ਦੀ ਲੋੜ ਨਹੀਂ ਪਈ। ਇਹ ਰੋਜ਼ ਆ ਜਾਂਦੇ, ਰੋਜ਼ ਆ, ਕਦੇ ਕਦੇ ਮੈਂ ਮਸਕੀਨ ਹਾਂ, ਕਦੇ ਕਦੇ ਮੈਂ ਗਰੀਬ ਹਾਂ, ਕਦੇ ਕਦੇ ਮੈਂ ਯਤੀਮ ਹਾਂ, ਇਹਨੂੰ ਮੰਗਣ ਤੋਂ ਇਲਾਵਾ ਕੰਮ ਕੋਈ ਨਹੀਂ। ਸਲਮਾਨ ਆ ਤਾਂ ਤੁਹਾਡੀ ਮਾਰਫਤ ਨਹੀਂ, ਉਹ ਮੰਗਣ ਨਹੀਂ ਆਉਂਦਾ। ਫਿਰ ਪਿਆ ਤਾਂ ਬੀਬੀ ਪਾਕ, ਜਾਂ ਉਹ ਸ਼ੀਆ ਨਾ ਹੋਵੇ ਅਤੇ ਜਾਂ ਉਹ ਸ਼ੀਆ ਨਾ ਹੀ ਹੋਵੇ, ਮੈਂ ਸ਼ੇਰ ਹੀ ਔਖਾ ਪੜਨ ਲੱਗਾ, ਉਹ ਮੰਗਣ ਨਹੀਂ ਆਉਂਦਾ। ਸਲਮਾਨ ਨੂੰ ਪਿਆ ਦਿਨ ਜੇ ਉਹ ਮੰਗਣ ਨਹੀਂ ਆਉਂਦਾ ਤਾਂ ਸਦਾ ਕਿਉਂ ਪਿਆ ਕਰਦਾ? ਸਲਮਾਨ ਆਦੇ ਤੁਹਾਡੀ ਮਾਰਫਤ ਹੀ ਨਹੀਂ, ਮੈਂ ਦੱਸਣਾ ਉਹ ਆਉਂਦਾ ਕਿਉਂ, ਕਿਤਨੀ ਕੀਮਤ ਦਿੰਦੇ ਹੋ, ਕਿਉਂ ਆਉਂਦਾ? ਸਲਮਾਨ ਪਿਆ ਦੇ ਹਰ ਰੋਜ਼ ਬਦਲ ਕੇ ਨਾਮ ਆਪਣਾ, ਤਰ ਜ਼ਹਰਾ ਤੇ ਆ ਜਾਂਦਾ ਏ, ਰੋਟੀ ਦਾ ਸਿਰਫ ਬਹਾਨਾ ਏ, ਮੈਂ ਦੱਸਣਾ ਵਾ ਕਿਉਂ ਆਉਂਦਾ ਏ, ਡਰ ਅਸਲੇ ਕਰਨਾ ਚਾਹੁੰਦਾ ਏ, ਦੀਦਾਰ ਅਲੀ ਦੇ ਪੁੱਤਰ। ਸ਼ਾਬਾਸ਼ ਸ਼ਾਬਾਸ਼, ਹੱਥ ਉੱਚੇ ਹੱਥ ਉੱਚੇ ਮਿਲ ਕੇ ਬੋਲੋ, ਹੈਦਰੀ ਡਰ ਅਸਲ ਕਰਨਾ ਚਾਹੁੰਦਾ ਏ, ਦੀਦਾਰ ਅਲੀ ਦੇ ਪੁੱਤਰਾਂ ਦਾ, ਸਾਨੂੰ ਜਾਨ ਤੋਂ ਪਿਆਰਾ ਲੱਗਦਾ ਏ, ਜ਼ਵਾਰ ਅਲੀ ਦੇ ਪੁੱਤਰਾਂ। ਇਮਾਮ ਜ਼ਮਾਨਾ ਤੁਹਾਨੂੰ ਸਲਾਮਤ ਰੱਖੇ, ਹਰਸ਼ਾਂ ਦੇ ਰੰਗ ਹੋਣੀ। ਕਸੀਦਾ ਚੌਕ ਔਖਾ ਜਿਹਾ ਨਾ ਪੜੀਏ, ਦੋ ਚਾਰ ਬਾਬਾ ਜੀ ਬੰਦੇ ਐਸੇ ਮੈਨੂੰ ਨਜ਼ਰ ਆਏ ਜਿਹੜੇ ਗਾਜ਼ੀ ਦੀ ਕਸਮ, ਉਹਨਾਂ ਦਾ ਪਤਾ ਹੀ ਨਹੀਂ ਲੱਗ ਰਿਹਾ ਵੀ ਉਹਨਾਂ ਸਾਹ ਵੀ ਲੈ ਰਹੇ ਨਹੀਂ, ਸਟਿਲ ਬੈਠੇ ਸਟਿਲ ਨਜ਼ਮ ਇੰਚ। ਮੈਂ ਉਹਨਾਂ ਨੂੰ ਜਗਾ ਇਸ ਵਾਸਤੇ ਰਿਹਾ ਵੀ ਤੂੰ ਆਇਆ ਅਤੇ ਤੇਰੇ ਬਾਰੇ 'ਚ ਚੁੱਪ ਨਾ ਰਹਿਣ, ਸਟਿਲ ਬੈਠੇ ਚੁੱਪ, ਇੰਝ ਵੇਖ ਪਤਾ ਨਹੀਂ ਲੱਗ ਰਿਹਾ। ਅੱਛਾ ਮਿਸਰਾ ਚੁੱਕ ਨਾ ਜਾਵੇ, ਚਲੋ ਹੁਣੇ ਵੇਖਦੇ ਪਏ, ਫਰਦੇ ਸਾਨੀ ਤੱਕ ਮੈਂ ਵੇਖਣਾ
ਤੇਰਾ ਮਿਆਰ। ਉਸ ਤੋਂ ਬਾਅਦ ਹੋ ਸਕਦਾ ਇੱਕ ਬੰਦ ਪੜ੍ਹ ਕੇ ਵੀ ਸਲਾਮ ਕਰ ਜਾਵਾਂ ਅਤੇ ਮੈਂ ਕੋਈ ਪਹਿਲੇ ਦਿਨ ਨਹੀਂ ਆਇਆ, ਕੌਮੀ ਵਿਰਾਹ ਫਰਦਸਾਨੀ ਹੈ ਪਚਾ ਕੇ ਫਿਰ ਮੈਂ ਆਇਆ ਕਿਉਂ? ਜਿਗਰ ਸੰਭਾਲ, ਦਾਵਾ ਆਪਣੇ ਆਪ 'ਤੇ ਨਹੀਂ ਉਹਦੀ ਅਤਾਤ 'ਤੇ ਫਖਰ ਹੈ। ਕਿਬਲਾ ਮੇਰਾ ਮੌਜੂ ਵੇਖਿਆ ਜੀ, ਮੈਂ ਪੜ੍ਹ ਕੇ ਕੀ ਜਾ ਰਿਹਾ। ਦੁਨੀਆ 'ਤੇ ਬਸੇ ਸ਼ਰਫ ਮਿਲਿਆ ਹੈ ਅਬਾਸਨ, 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 ਦੁਨੀਆ 'ਤੇ ਬਸੇ ਸ਼ਰਫ ਮਿਲਿਆ ਹੈ ਅਬਾਸਨ। ਜੈਂਦੀ ਦਾ ਬਾਜ਼ਾ ਦੇ ਵਿੱਚ ਸਜਦੇ ਦੇ ਵਿੱਚ ਮੰਗਿਆ ਹੈ ਅਬਾਸ, ਤੁੱਛੇ ਮਿਲ ਕੇ ਬੋਲੋ ਹੈਦਰੀ, ਫਿਰ ਬੋਲੋ ਹੈਦਰੀ। ਸਰਕਾਰੀ ਅਬਾਸ ਦੀ ਦਾਤ ਤੇ ਬਾਬਾ ਦੇ ਬੁਲੰਦ ਸਲਵਾਤ, ਓਮ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ। ਓਏ ਉੱਚੀ ਤੇ ਬੋਲੋ ਯਾਰ, ਓਮ ਬੀਬੀ ਬਾਬਾ ਜੀ ਮੇਰਾ ਵੇਖਿਆ ਜੀ, ਓਮ ਬੀਬੀ ਸਜਦੇ ਦੇ ਵਿੱਚ ਮੰਗਿਆ ਹੈ। ਚੁੱਪ ਰਹਿ ਗਿਆ ਬੰਦਾ, ਇਹ 700 ਰੁਪਈਆ ਪਿਆ ਮੈਂਬਰ ਤੇ, ਹੁਣ ਇਹ ਉਂਚ ਦੇ ਸਾ, ਇਹ ਤੇਰੇ ਚੁੱਪ ਰਹਿਣ ਦਾ ਇਨਾਮ ਹੈ। ਤਰਗੜਾ ਹੋਵੀ ਤੇਰਾ, ਵੇਖੀ ਇੱਕ ਦੂਸਰੇ ਨੂੰ ਚੁੱਪ ਕਿਹੜਾ ਰਹਿੰਦਾ। ਚਾਰ ਸ਼ਬਾਨ ਅਲੀ ਦਾ, ਅਲੀ ਪੁੱਤਰ ਅਬਾਸ ਦੁਨੀਆ 'ਤੇ ਆਇਆ, ਨਬੀ ਵੱਡੇ ਘਰ 'ਚ ਖੁਸ਼ੀ ਹੋਵੇ ਤੇ ਕੰਮੀ ਆਉਂਦੇ ਨੇ। ਬਾਬਾ ਜੀ ਅਲੀ ਬਾਦਸ਼ਾਹ ਦੇ ਵਿਹੜੇ 'ਚ ਅਬਾਸ ਆਇਆ, ਨਬੀ ਮਲਾਕਾ ਦਰਵਾਜ਼ੇ 'ਤੇ, ਬਾਦਸ਼ਾਹ ਜ਼ਰਾ ਉਸ ਬਾਦਸ਼ਾਹ ਦੀ ਜ਼ਿਆਰਤ 'ਤੇ ਕਰਾਓ ਜਿਹੜਾ ਤੁਹਾਡੇ ਆ ਰਹੇ, ਜਿਹੜਾ ਤੁਹਾਡੇ ਆ ਰਹੇ ਉਸ ਬਾਦਸ਼ਾਹ ਦੀ ਜ਼ਿਆਰਤ ਕਰਾਓ। ਅਲੀ ਅਲੀ ਨੂੰ ਚਾਇਆ, ਅਲੀ ਆਪਣੀ ਜ਼ਿਆਰਤ ਆਪ ਕੀਤੀ, ਅਲੀ ਆਪਣਾ ਚਿਹਰਾ ਆਪ ਵੇਖਿਆ, ਅਲੀ ਆਪਣਾ ਮੂੰਹ ਆਪ ਚੁੰਮਿਆ। ਦੋ ਚਾਰ ਬੰਦੇ ਸਿਰ ਤੋਂ ਜੀਣ ਜੀਵਣ ਦਾ ਸਬੂਤ ਦੇਵੇ, ਮੱਥਾ ਚੁੰਮਿਆ ਅਲੀ। ਨਬੀ ਮਲਾਇਕਾ ਦਰਵਾਜ਼ੇ ਖੜੋ ਕੇ ਪਿਆ ਦੇਣ, ਬਾਦਸ਼ਾਹ ਸ਼ਾਨ ਤੇ ਦੱਸੋ ਸ਼ਾਨ ਕੈਸੀ ਹੈ। ਅਲੀ ਬਾਦਸ਼ਾਹ ਮੱਥਾ ਚੁੰਮ ਕੇ ਪਿਆ ਦੇਣ, ਇਹਦੀ ਅੱਖੀਆਂ ਦੇ ਵਿੱਚ ਪੰਜ ਤਨ ਦੀ ਹਕੀਕਤ ਹੈ, ਇਹਦੇ ਹੱਥਾਂ ਦੇ ਵਿੱਚ ਹੈ ਉਹ ਕਿਬਰੀਆਈ ਦੀ ਤਾਕਤ। ਮੱਥਾ ਚੁੰਮ ਕੇ ਅਲੀ ਪਿਆ ਦੇਣ, ਇਹਦੀ ਅੱਖੀਆਂ ਦੇ ਵਿੱਚ ਸਜਦਾ ਹੈ ਅਬਾਸ। ਜੋ ਹੈ ਹਲਾਲੀ ਹੁੰਦਾ ਸਜਦਾ ਹੈ ਸਰ ਜੀ ਅਬਾਸ ਨੂੰ। ਉਹਨਾਂ ਕਿਹਾ ਬਾਦਸ਼ਾਹ ਮੰਨ ਲਿਆ, ਅੱਲਾ ਕੁਰਾਨ 'ਚ ਵਾਲਦੈਨ ਨੂੰ ਵੀ ਰੱਬ ਆਖਿਆ, ਇੰਝ ਹੀ ਹੈ ਜੀ ਸਰ ਜੀ, ਅੱਲਾ ਕੁਰਾਨ 'ਚ ਵਾਲਦੈਨ ਨੂੰ ਵੀ ਰੱਬ ਆਖਿਆ, ਮਤਲਬ ਰੱਬ ਔਰ ਹੈ ਅੱਲਾ ਔਰ ਹੈ, ਐਸੀ ਬਾਤ ਹੀ ਹੈ ਨਾ ਜੀ। ਅੱਲਾ ਕੁਰਾਨ ਨੇ ਚਵਾਲ ਦੇਣ, ਉਹ ਫਿਰ ਅੱਲਾ ਇਹ ਫਰਮਾ ਰਿਹਾ, ਮੈਂ ਰੱਬੁਲ ਅਰਬਾਬ ਹਾਂ, ਮੈਂ ਰੱਬਾਂ ਦਾ ਵੀ ਰੱਬ ਹਾਂ, ਰੱਬ ਔਰ ਹੈ ਅੱਲਾ ਔਰ ਹੈ। ਉਹਨਾਂ ਕੇ ਬਾਦਸ਼ਾਹ ਗੱਲ ਤਾਂ ਦੱਸੋ, ਰੱਬ ਦਾ ਮਾਨਾ ਪਾਲਣੇ ਵਾਲਾ, ਇਹਨਾਂ ਨੂੰ ਵੀ ਸਮਝ ਆ। ਮੇਰੇ ਵੇਖੀ ਮੇਰਾ ਪੁੱਤ, ਰੱਬ ਦਾ ਕੀ ਮਾਨਾ ਹੈ? ਮੈਨ ਮੇਰੇ ਨਾ ਵੇਖਿਆ ਜੀ, ਕੈਮਰੇ ਵਾਲਾ ਵੀਰ ਤੂੰ ਮੋੜੀ, ਪੂਰੀ ਦੁਨੀਆ ਪੀ ਵੇਖਦੀ ਉਸ ਮੱਥੇ 'ਤੇ ਫੋਕਸ ਕਰਦੀ, ਹਰ ਬੰਦਾ ਵੇਖ ਲਏ ਜਿਹੜਾ ਇਸ ਟਾਈਮ ਲਾਈਵ ਵੇਖ ਰਿਹਾ ਮੁਲਤਾਨ ਅਜ਼ਾਦਾਰੀ 'ਤੇ, ਉਹਨੂੰ ਵੀ ਪਤਾ ਲੱਗ ਜਾਏ ਸੰਦੀਲੇ ਵਾਲੀ 'ਚ ਕਿਹੜਾ ਬੰਦਾ ਜਿਹਦੇ ਮੱਥੇ 'ਤੇ ਵਾਟੇ ਰੱਬ ਔਰ ਹੈ ਅੱਲਾ ਔਰ ਹੈ, ਰੱਬ ਔਰ ਹੈ ਅੱਲਾ ਔਰ ਹੈ। ਨਬੀ ਆਖਿਆ ਸਰਕਾਰ ਦੱਸੋ ਤਾਂ ਸਹੀ, ਪੁੱਤਰ ਕੇ ਸ਼ਾਨ ਦਾ ਮਾਲਕ ਮੱਥਾ ਚੁੰਮ ਕੇ ਲਈ ਪਿਆ ਦੇ, ਇੱਕ ਜੁਮਲੇ ਵਿੱਚ ਇਹਦੀ ਅਜ਼ਮਤ ਦੀ ਹੱਦ ਹੈ ਜੋ ਖੁਦਾ ਤੂੰ ਸਮਝਦਾ ਹੈ ਉਹ ਤੇ ਗਾਜ਼ੀ ਦਾ ਰੱਬ ਹੈ। ਜੋ ਖੁਦਾ ਤੂੰ ਸਮਝਦਾ ਹੈ, ਹੱਥ 'ਚ ਹੈਦਰੀ ਅਜ਼ਾਨ ਦੇ ਬਾਦ ਨਮਾਜ਼ੀ ਸੈਯਦ ਕੀਤਾ ਸ਼ਾਮ ਦੇ ਵਿੱਚ ਐਲਾਨ, ਆ ਮੇਰੀ 4 ਸਾਲਾਂ ਦੀ ਭੈਣ ਆਈ ਜਿਹੜੀ ਮਰ ਗਈ।
ਬਿਸਮਿਲਾ ਕਰੋ, ਬਿਸਮਿਲਾ ਕਰੋ, ਲੱਖ ਲੱਖ ਵਾਰੀ ਆਖਾਂ ਕਿ ਕਿਸੇ ਨੂੰ ਸਮਝ ਆਇਆ ਹੋਵੇ ਤਾਂ ਲਫ਼ਜ਼ ਮੈਂ ਬੜਾ ਆਖਿਆ। ਆਜ਼ਾਨ, ਆਜ਼ਾਨ ਹੋਈ ਹੈ ਨਾ, ਭਾਵੇਂ ਰੁੱਖ ਬਦਲ ਗਿਆ ਮੇਰਾ। ਆਜ਼ਾਨ ਦੇ ਬਾਅਦ ਨਮਾਜ਼ੀ ਸੈਯਦ ਕੀਤਾ ਸ਼ਾਮ ਦੇ ਵਿੱਚ ਐਲਾਨ ਹੈ, ਰੋ ਕੇ ਪਿਆ ਦੇ ਮੇਰੀ 4 ਸਾਲਾਂ ਦੀ ਭੈਣ ਆਈ ਆਇਓ, ਮੈਂ ਸੱਚਾ ਮੇਰੇ ਵੇਖਿਆ ਮੇਰਾ, ਮੇਰੀ 4 ਸਾਲਾਂ ਦੀ ਭੈਣ ਆਈ ਜਿਹੜੀ ਮਰ ਗਈ, ਕੋਈ ਆਣ ਸ਼ਰੀਕ ਜਨਾਜ਼ਾ ਹੋਵੇ ਮੇਰਾ ਹੋ ਗਿਆ ਬਹੁ ਨੁਕਸਾਨ, ਰੋ ਕੇ ਪਿਆ ਦੇ ਉਹਨੂੰ ਕਫਲ ਸਜਾਦ, ਪਵਾ ਨਹੀਂ ਸਕਿਆਈ ਗਾਲ ਦਾ ਬਹੁ ਅਰਾ। ਸਦਕੇ ਅਲੀ ਦੀਆਂ ਦੀਆਂ, ਜੀ ਕਰਾਂ ਸੈਯਦ, ਜੀ ਕਰਾਂ ਸੈਯਦ, ਜੀ ਕਰਾਂ, ਬਿਸਮਿਲਾ ਕਰਾਂ, ਔਲਾਦ ਵਾਲੇ ਬੰਦੇ ਨਾਲ ਬਾਤ, ਉਹਨੂੰ ਕਫਨ ਸਜਾਦ ਪਵਾ ਨਹੀਂ ਸਕਿਆਈ ਗਾਲ ਦਾ। ਅੱਲਾ ਸੇਹਤ ਦੇ ਵੀ ਜ਼ਿਕਰ ਦਾ ਸਦਕਾ ਪੁੱਤਰਾਂ ਦੇ ਸ਼ਾਹ ਰੋਣੀ ਮਾਸ਼ਰ ਤਾਈਆਂ ਦਾ ਦਾਰੀ ਨਸਲਾਂ ਜਾਰੀ ਉਹ ਸਾਰੀ ਰਵੇ। ਸੋਹਣਾ ਇਸਤਕਬਾਲ, ਕਿਸੇ ਬੰਦੇ ਹਾਏ ਕੀਤੀ, ਇਹਨੇ ਮੈਂ ਗੱਲ ਸ਼ੁਰੂ ਕੀਤੀ, ਮਾਵਾਂ ਭੈਣਾਂ ਰੋਣ ਲੱਗ ਪਈਆਂ, ਕੁਝ ਮੂਮਨ ਮੈਨੂੰ ਐਸੇ ਨਜ਼ਰ ਆਏ ਜਿਹੜੇ ਅਜੇ ਹਾਏ ਨਹੀਂ ਕਰ ਸਕੇ, ਕੁਝ ਬੰਦਿਆਂ ਦੀਆਂ ਅੱਖਾਂ ਵਸ ਰਹੀਆਂ, ਕੁਝ ਹਾਏ ਬੈਠੇ ਕਰਦੇ ਨੇ, ਕੋਈ ਵਹਿਣ ਬੈਠਾ ਕਰਦੇ, ਕੋਈ ਸੋਚ ਚ। 2 ਜੁਮਲੇ ਮੈਂ ਪੜ੍ਹਨ, ਹੁਸੈਨ ਦੀ ਧੀ ਦੇ ਸਮਝ ਆ ਗਿਆ ਹੁਣ ਤਾਂ ਤੇਰੀ ਜ਼ਿੰਦਗੀ ਦਾ ਰੋਵਣ ਹੈ, ਹਰ ਵੇਲੇ ਰੋਂਦੀ ਆਈ, ਕਿਵੇਂ ਲਿਆਦੀ ਹੈ ਬਾਬਾ ਤੇਰੇ ਕਾਤਲਾਂ ਦੀਆਂ ਧੀਆਂ ਠੰਡਾ ਪਾਣੀ ਪੀਂਦੀਆਂ, ਹਾਏ ਕਰੀ ਗਰਮੀ ਦਾ ਮੌਸਮ ਹੈ, ਹਾਏ ਕਰ ਛੋੜ ਤੇਰਾ ਆਉਣ ਦਾ ਮਕਸਦ ਪੂਰਾ ਹੋ ਜਾਵੇ, ਬਾਬਾ ਤੇਰੇ ਕਾਤਲਾਂ ਦੀਆਂ ਧੀਆਂ ਠੰਡਾ ਪਾਣੀ ਪੀਂਦੀਆਂ, ਬਾਬਾ ਮੈਂ ਧੀ ਵੀ ਤੇਰੀ ਹਾਂ, ਬਾਬਾ ਮੈਨੂੰ ਪਾਣੀ ਨਹੀਂ ਦਿੰਦੇ। ਆਖਾਂ ਇੱਕ ਲਫ਼ਜ਼ ਕਿਸੇ ਨੂੰ ਸਮਝ ਆਵੇ, ਇੱਜ਼ਤ ਰਸੂਲ ਦੀ ਕਸਮ ਹੈ, ਜੁਮਲਾ ਮੈਂ ਅਕਸਾਂ ਔਰ ਜੱਦੀ ਪੁਸ਼ਤੀ ਸੀ ਆ ਸੈਯਦਾਦਾ ਹਾਏ ਜ਼ਰੂਰ ਕਰ ਸੀ, ਰੋ ਕੇ ਪਿਆ ਦੀਏ ਬਾਬਾ ਮੇਰੇ ਸਾਹਮਣੇ ਹੈਵਾਨਾਂ ਨੂੰ ਦਿੰਦੇ ਨੇ ਮੈਨੂੰ ਨਹੀਂ ਦਿੰਦੇ। ਅੱਲਾ ਵੈਣ ਕਬੂਲ ਕਰੇ, ਅਲੀ ਦੀਆਂ ਜਾਈਆਂ ਰਾਜ਼ੀ ਹੋ ਜਾਣ। ਨਹੀਂ ਸਮਝ ਆਈ, ਲਫ਼ਜ਼ ਬਦਲ ਕੇ ਆਖਾਂ, ਬਾਬਾ ਮੇਰੇ ਸਾਹਮਣੇ, ਲਫ਼ਜ਼ ਬਦਲਾਂ ਜੀ ਜੇ ਕਿਸੇ ਨੂੰ ਸਮਝ ਆਵੇ, ਬਾਬਾ ਮੈਂ ਪਾਣੀ ਮੰਗਦੀ ਹਾਂ ਹੈਵਾਨਾਂ ਨੂੰ ਦਿੰਦੇ ਨੇ ਮੈਨੂੰ ਨਹੀਂ ਦਿੰਦੇ। ਪਿਛਲੇ ਭਾਈ ਜਿਹਨਾਂ ਦੇ ਗਾਰੇ ਚੌਲਾ ਦੇ ਦਹੀਏ ਜਾਂ ਬਹਿਣ ਅੱਲਾ ਪਰਦੇ ਸਲਾਮਤ ਰੱਖੇ, ਮਰ ਜਾਵਾਂ ਸਤਰਨਾਕ ਖਾਂ ਦੀ, ਬਾਬਾ ਜਿਹੜਾ ਹੈਵਾਨਾਂ ਤੋਂ ਬਚਦਾ ਏ ਜ਼ਮੀਨ 'ਤੇ ਸੱਟ ਦਿੰਦੇ ਨੇ ਮੈਨੂੰ ਨਹੀਂ ਦਿੰਦੇ। ਅੱਲਾ ਪੁਰਸਾ ਕਬੂਲ ਫਰਮਾਵੇ, ਅਲੀ ਦੀਆਂ ਦਹੀਆਂ ਰਾਜ਼ੀ ਹੋ ਜਾਣ। ਜਿਹੜਾ ਬੰਦਾ ਹਲਕੇ ਦਾ ਮਾਤਮੀ ਸਰ ਚਾਵੇ ਅਤੇ ਅਗਲਾ ਲਫ਼ਜ਼ ਆਖਾਂ, ਮਰਾਕੀ ਵਾਲ ਪੇ ਪੜ੍ਹਦਾ ਗਜ਼ਨ ਫਰਬਾਸ ਗੋਂਦਲ ਅੱਲਾ ਦਰਜਾਤ ਬੁਲੰਦ ਫਰਮਾਵੇ ਮੇਰੇ ਬਾਅਦ ਪੜ੍ਹਨਾ, ਇਹੋ ਜੁਮਲਾ ਮੈਂ ਪਿਆ ਅੱਖਾਂ 'ਤੇ ਰੋ ਪਿਆ, ਮੈਨੂੰ ਉਹਦੇ ਸਈਅਦ ਇੱਕ ਲਫ਼ਜ਼ ਮੇਰਾ ਆਖ, ਮੈਂ ਕਹਿੰਦਾ ਸੋ ਸਕੇ ਸ਼ਾਮ ਦੇ ਜ਼ਿੰਦਾਨ 'ਚ ਵਹਿਣ ਅਲੀ ਦੀ ਇਸ ਧੀ ਔਖਾ ਕੀਤਾ, ਮੈਂ ਕਹਿੰਦਾ ਸੋ ਸਵੈਣ ਦੱਸਿਆ ਮੈਂ ਨਾ ਪੜਿਆ, ਭਾਈ ਮੈਂ ਮੈਂਬਰ ਛੋੜ ਕੇ ਭਾਈ ਚਲਾ ਗਿਆ, ਦਰਵਾਜ਼ੇ ਤੱਕ ਗਿਆ ਤਾਂ ਪਿੱਛੇ ਦੌੜਦਾ ਆਇਆ, ਮੈਨੂੰ ਉਹਦੇ ਵਾਪਸ ਆ ਲਫ਼ਜ਼ ਪੜ੍ਹ ਕੇ ਜਾਣਾ, ਇਹ ਅਮਾਨਤ ਅਤੇ ਮੋਮਨਾਂ ਦੀ। ਵਾਪਸ ਮੈਂ ਆਇਆ ਉਹ ਲਫ਼ਜ਼ ਆਖਿਆ, ਉਸ ਲਫ਼ਜ਼ ਤੋਂ ਬਾਅਦ ਪਤਾ ਨਹੀਂ ਨਜ਼ਮ ਮੇਰੀ ਕਿਹੜੀ ਹਾਲਤ ਆਈ ਅਤੇ ਮੋਮਨਾਂ ਦੀ ਕਿਹੜੀ, ਸੰਦੀਲੇ ਵਾਲੀ 'ਚ ਮੇਰਾ ਦਿਲ ਲੈ, ਅੱਜ ਮੈਂ ਲਫ਼ਜ਼ ਆਖ ਜਾਵਾਂ ਸ਼ਾਹਪੁਰਾ ਲਿਓ ਗੁਰਦੋ ਨਵਾਦ ਦੇ ਮੋਮਨੋ ਆਦੇ ਸੈਯਦਾਦਾ ਸ਼ਾਮ ਦੇ ਜ਼ਿੰਦਾਨ 'ਚ, ਰੋ ਕਿਆ ਦੀਏ ਬਾਬਾ ਤੇਰੇ ਕੱਪੜੇ ਅਰਸ਼ ਤੋਂ ਆਏ, ਅੱਖੀਂ ਖੋਲ ਅਤੇ ਧੀ ਦਾ ਚੋਲਾ ਵੇਖ, ਬਾਬਾ ਤੂੰ ਜਬਰੀਲ ਦੇ ਪਰਾਂ 'ਤੇ ਸਮਝਦਾ ਰਹੀ ਹੈ, ਅੱਖੀਂ ਖੋਲ ਅਤੇ ਧੀ ਦਾ ਬਿਸਤਰ ਵੇਖ, ਬਾਬਾ ਮੈਂ ਸ਼ਾਬਾਸ਼ ਸ਼ਾਬਾਸ਼ ਅੱਲਾਪੁਰ ਜੀ ਕਰਾਂ, ਬਾਬਾ ਅੱਲਾਪੁਰ ਸਾ ਕਬੂਲ ਫਰਮਾਵੇ, ਅਲੀ ਦੀਆਂ ਨੀਹੀਆਂ ਰਾਜ਼ੀ ਹੋ ਜਾਣ। ਬਾਬਾ ਮੈਂ ਏਡੀ ਗਰੀਬ ਹਾਂ, ਬਾਬਾ ਮੈਂ ਬਿਸਮਿਲਾ ਕਰਾਂ, ਹਰ ਵੇਲੇ ਰੋਵੇ ਆ ਵਹਿਣ ਕਰੇ ਆ। ਨਗਰੀ ਅਲੀ ਸਿਪਾਹੀ ਯਜ਼ੀਦ ਕੋਲ ਆ ਕਦੇ ਨੌਕਰੀ ਨਹੀਂ ਕਰਨੀ, ਵਜ੍ਹਾ ਇੱਕ ਬੱਚੀ ਰੋਂਦੀ ਹੈ, ਜਦੋਂ ਰੋਂਦੀ ਇੰਝ ਲੱਗਦਾ ਕਿਆਮਤ ਆਵੇ ਸੀ, ਜਦੋਂ ਰੋਂਦੀ ਇੰਝ ਲੱਗਦਾ ਦੀਵਾਰਾਂ ਡਹਿ ਪੁੱਸਣ, ਸਾਡੇ ਵੀ ਬੱਚੇ ਨਾ ਆਖਰ ਸਾਡੇ ਵੀ ਔਲਾਦ ਹੈ, ਉਹਦੇ ਵਹਿਣ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੇ। ਇਹ ਕਮੀਨਾ ਦੇ ਬੱਚੀ ਜਿਹੜੀ ਰੋਂਦੀ ਉਹਦਾ ਕੋਈ ਵਾਰਸ ਫਰਮਾਇਆ, ਉਹ ਜਿਹੜਾ ਕਹਿਦੀ ਨਹੀਂ ਨਾਲ, ਉਹਦੀ ਕੁਝ ਲੱਗਦੀ ਹੈ। ਬਾਬਾ ਜੀ ਮਜਲਸਾਂ ਦੀ ਤੁਸੀਂ ਜੀਨਤ ਹੋ, ਇੱਕ ਲਫ਼ਜ਼ ਮੈਂ ਤੁਹਾਡੀ ਗੋਸ਼ ਗੁਜ਼ਾਰ ਕਰਨ ਲੱਗਾ, ਦੁਆ ਕਰ ਛੋੜੇ ਲਫ਼ਜ਼ 'ਤੇ, ਔਰ ਮੈਂ ਮਾਤਮੀ ਅੱਗੇ ਅਪੀਲ ਕਰ ਸਾਂ, ਇਤਨੀ ਹਾਇ ਕਰੀ ਨਾਲ ਵਾਲਾ ਮੂਮਨ ਤੇਰਾ ਗਵਾਹ ਬਣ ਜਾਏ। ਸਿਪਾਹੀ ਨੂੰ ਉਹਦੇ ਜਾ, ਉਹਨੂੰ ਕੈਦੀ ਨੂੰ ਬੁਲਾ, ਆਇਆ ਨਾ ਕੜੀ ਅਤੇ ਕੜੀ ਲੱਗੀ, ਬਾਕਰ ਦੇ ਬਾਬੇ ਦੀ ਅੱਖ ਖੁੱਲੀ, ਦਰਬਾਰ 'ਚ ਬੁਲਾ ਕੇ ਪਿਆ ਦੇ ਸਜਾਦ ਜਿਹੜੀ ਬੱਚੀ ਰੋਂਦੀ ਕਿਆ ਲੱਗਦੀ ਹੈ, ਰੱਤ ਵੱਧ ਗਈ ਤੇ ਰੋ ਕੇ ਪਿਆ ਦੇਣ, ਉੱਥੇ ਕੋਈ ਹਿੱਕ ਰੋਂਦੀ ਹੈ, ਹਾਏ ਉਹ ਮੈਂ ਸਦਕੇ ਜਾਵਾਂ, ਕੋਈ ਭਰਾ ਨੂੰ ਰੋਂਦੀ ਹੈ, ਕੋਈ ਪੁੱਤਰ ਨੂੰ ਰੋਂਦੀ ਹੈ,
ਕੋਈ ਵਾਰਸ ਨੂੰ ਅੱਲਾ ਵਹਿਣ ਕਬੂਲ ਫਰਮਾਵੇ। ਮੇਰੀਆਂ ਮਾਵਾਂ ਭੈਣਾਂ ਕਿਸੇ ਦਾ ਪੁੱਤਰ ਲੱਗਦਾ ਕਿਸੇ ਦਾ ਫਿਰਾ, ਕੋਈ ਫਿਰਾ ਨੂੰ ਰੋਂਦੀ ਏ, ਕੋਈ ਵਾਰਸ ਨੂੰ ਰੋਂਦੀ ਏ, ਕੋਈ ਪੁੱਤਰ ਨੂੰ ਰੋਂਦੀ ਏ। ਸਜਾਦ ਜਿਹੜੀ ਬਾਬਾ ਬਾਬਾ ਕਰਕੇ ਰੋਂਦੀ ਉਹ ਕੌਣ ਏ? ਫਰਮਾਇਆ ਮੈਂ ਗਰੀਬ ਦੀ ਭੈਣ ਏ। ਅਦੇ ਚੁੱਪ ਕਰਾ, ਮੇਰੇ ਸਿਪਾਹੀ ਨੌਕਰੀ ਤੋਂ ਜਵਾਬ ਦਿੰਦੇ ਨੇ, ਰੋ ਕਹਿੰਦੇ ਮਸ਼ਵਰਾ ਦੇਣਾ, ਫਿਰ ਨਹੀਂ ਰੋਂਦੀ। ਦੇ ਮਸ਼ਵਰਾ ਮੇਰੇ ਬਾਬੇ ਦਾ ਸਰ ਦੇ, ਫਿਰ ਨਹੀਂ ਰੋਂਦੀ। ਰੋ ਕੇ ਕਮੀਨਾ ਉੱਚੀ ਬੋਲ ਕੇ ਦੇ, ਕਿਆ ਗਰੰਟੀ ਹੈ ਨਹੀਂ ਰੋਂਦੀ? ਮਾਫ਼ੀ ਦੇਣਾ, ਜੁਮਲਾ ਮੇਰੇ ਕੋਲ ਮੁਤਬਾਦਲ ਨਹੀਂ। ਕਿਆ ਗਰੰਟੀ ਹੈ ਨਹੀਂ ਰੋਂਦੀ? ਰੱਤ ਵੱਧ ਗਈ ਤੇ ਰੋ ਕੇ ਪਿਆ ਦੇ ਨਾ ਹੋਸੀ, ਤੋ ਆਇਆ ਹੀ ਨਹੀਂ ਮਜਲਿਸ ਜੇ ਸਾਏ ਨਹੀਂ ਕੀਤੀ। ਉਹਨੂੰ ਕਿਵੇਂ ਮੰਨਾ ਬੰਦਾ ਸ਼ੀ ਹੈ ਜਿਹਦੇ ਘਰ ਚੌਲਾਦ ਇਸ ਬੰਦੇ ਆਏ ਨਹੀਂ? ਮੈਂ ਬਿਸਮਿਲ੍ਲਾ ਕਰਾਂ, ਨਾ ਹੋਸੀ ਅਤੇ ਨਾ ਰੋਸੀ। ਸਿਪਾਹੀ ਨੂੰ ਆਉਂਦਾ, ਜਾ ਹੁਸੈਨ ਦਾ ਸਰ ਲਿਆ। ਮਾਮਾ ਭੈਣਾ ਇਸ ਜੁਮਲੇ ਦੀ ਮੈਨੂੰ ਮਾਫ਼ੀ ਦੇਵੇ, ਗੱਲ ਔਖੀ ਹੈ, ਲੁਕਾ ਨਹੀਂ ਸਕਦਾ, ਵੱਲਾ ਮੈਂ ਮਾਰ ਨਹੀਂ ਸਕਦਾ, ਸਾਹਮਣੇ ਲਫ਼ਜ਼ ਹੀ ਐਸਾ ਆ ਗਿਆ। ਸ਼ਫਕਤ ਵੀਰਾ, ਅਤੇ ਜਾ ਹੁਸੈਨ ਦਾ ਸਰ ਲਿਆ। ਮੈਨੂੰ ਨਹੀਂ ਪਤਾ ਉਹ ਕਿਵੇਂ ਲੈ ਕੇ ਆਇਆ, ਪੋਮੀ ਨਹੀਂ ਪਤਾ ਉਹ ਕਿਵੇਂ ਲੈ ਕੇ ਆਇਆ, ਬਸ ਇਸ ਹਾਲਤ ਨਾਲ ਲੈ ਕੇ ਆਏ ਜੋ ਪੁੱਤਰ ਬਰਦਾਸ਼ਤ ਨਹੀਂ ਕਰ ਸਕਿਆ। ਕੜੀਆਂ ਲਈ ਹੱਥ ਵਧਾ ਕੇ ਕਹਿੰਦੇ, ਤੈਨੂੰ ਨਹੀਂ ਪਤਾ ਇਹਨੂੰ ਕਿਵੇਂ ਚਾਵਣਾ ਹੈ, ਇਹਦਾ ਇੱਕ ਵਾਲ ਟੁੱਟਦਾ, ਇਹਦੀ ਮਾਂ ਸਾਰਾ ਸਾਰਾ ਦਿਨ ਰੋਂਦੀ ਹੈ। ਮਹਿੰਦੇ ਮੈਂ ਆਪ ਚਾਹਵਾਂ, ਹੁਸੈਨ ਦੇ ਸਰ ਦੀ ਹਾਲਤ ਸੁਣ ਤੇ ਮੈਂ ਵਹਿਣ ਕਰਾਂ। ਸੱਜੇ ਦੀਆਂ ਜ਼ੁਲਫਾਂ ਖੱਬੇ, ਖੱਬੇ ਦੀਆਂ ਸੱਜੇ, ਦਾੜੀ ਤੇ ਅਕਬਰ ਤੇ ਅਸਗਰ ਦਾ ਖੂਨ, ਚਿਹਰੇ ਤੇ ਕਰਬਲਾ ਦੀ ਧੂੜ, ਉਹ ਮੇਰਾ ਸੁੰਨੀ ਬਿਰਾ ਅਬਰੂ ਕੱਟੇ ਹੋਏ, ਹੋਂਠ ਜ਼ਖਮੀ, ਤਮਾਚਿਆਂ ਦੇ ਨਿਸ਼ਾਨ। ਜੇ ਨਹੀਂ ਸਮਝ ਆਈ ਤੇ ਬੰਦਾ ਹਾਏ ਨਹੀਂ ਕਰ ਸਕਿਆ, ਤੇ ਲਫ਼ਜ਼ ਮੈਂ ਆਰਾਮ ਨਾਲ ਆਖਾਂ ਤੇ ਮੁਕੰਮਲ ਇੱਕ ਲਫ਼ਜ਼ ਦੇ ਚਾਕ ਦੇਵਾਂ, ਕੁਰਾਨ ਦੀ ਜਿਲਦ ਫੱਟੀ ਹੋਈ। ਆਇਓ ਮੈਂ ਸਦਕੇ, ਆਇਓ ਮੈਂ ਸਦਕੇ, ਜਿਨ੍ਹਾਂ ਹਾਏ ਕੀਤੀ ਅੱਲਾ ਪੁਰਸਾ ਕਬੂਲ ਫਰਮਾਵੇ। ਜਿਹੜੇ ਮਾਤਮ ਬੈਠੇ ਕਰਦੇ ਹੋ ਜੀ, ਲੱਖ ਵਾਰੀ ਆਖਾਂ, ਕੁਰਾਨ ਅੱਲਾ ਪੁਰਸਾ ਕਬੂਲ ਕਰੇ। ਜਿਹੜੇ ਸਿਰ ਦਾ ਅਤੇ ਮੂੰਹ ਦਾ ਪੁਰਸਾ ਪੇ ਦਿੰਦੇ ਹੋ, ਕੁਰਾਨ ਦੀ ਜਿਲਦ ਫੱਟੀ ਹੋਈ। ਹੁਸੈਨ ਮੇਰੇ ਵੱਲ ਵੇਖੀ ਤੇ ਵੈਣ ਕਰੀਏ, ਇਹ ਇਹਦੇ ਕਰਕੇ ਨਾ ਪਿਓ ਦਾ ਸਾਰ ਹੱਥ 'ਤੇ ਰੱਖਿਆ ਸੀ, ਮੇਰੇ ਬਾਅਦ ਵੀ ਮੈਂ ਹੀ ਪੜ੍ਹਨਾ। ਸੱਕਾ ਬਿਰਾ ਹੈ ਇਸ ਪਾਕ ਹੁਸੈਨ ਦੀ, ਪਾਕ ਦੀ ਹੀ ਦੀ ਕਸਮ, ਇਸ ਤੋਂ ਵੱਡੀ ਕਸਮ ਨਹੀਂ। ਮੇਰਾ ਸੱਕਾ ਬਿਰਾ ਹੈ ਨਜ਼ਮ ਸ਼ਰਾਜ਼ੀ, ਮੈਂ ਪੜ੍ਹਾਂ ਨਜ਼ਮ ਸ਼ਰਾਜ਼ੀ, ਪੜ੍ਹੇ ਬਾਅਦ ਤੇ ਕੀ ਲਾਲ, ਇੱਕ ਜੁਮਲਾ ਮੇਰਾ ਸੁਣੀ, ਮੇਰਾ ਵੀਰ ਹੈ, ਇੰਝ ਕਰਕੇ ਨਾ ਪਿਓ ਦਾ ਸਰ ਰੱਖਿਆ ਸੀ ਮੇਰੇ ਵੇਖਿਆ 'ਚ, ਆਪਣੀ ਅਬਾ ਦਾ ਦਾਮਨ ਨੱਪੇ ਸੀ ਅਤੇ ਧੂੜ ਸਾਫ਼ ਸ਼ੁਰੂ ਕੀਤੀ। ਬਾਬਾ ਅੱਖਾਂ ਖੋਲ, ਪੁੱਤਰ ਪਿਓ ਨੂੰ ਪਿਆਦਾ, ਬਾਬਾ ਅੱਖਾਂ ਖੋਲ, ਬਾਬਾ ਬਾਬਾ ਮੈਂ ਤੇਰਾ ਪੁੱਤਰ ਸਜਾਦ ਹਾਂ, ਉਹ ਮੇਰਾ ਕਿਸੇ ਨੂੰ ਕੁਝ ਨਾ ਆਖਣ ਵਾਲਾ ਬਾਬਾ, ਉਹ ਮੇਰਾ ਜੱਗ ਪਰਦੇਸੀ ਬਾਬਾ, ਉਹ ਮੇਰਾ ਕਾਇਨਾਤ ਦਾ ਨਵਾਬ ਬਾਬਾ। ਇਹ ਪੁੱਤਰ ਪਿਓ ਨਾਲ ਗੱਲਾਂ ਪਕੜਦਾ, ਹੁਸੈਨ ਕੋਸ਼ਿਸ਼ ਕਰਦੇ ਨੇ, ਅੱਖਾਂ ਨਹੀਂ ਖੁੱਲਦੀਆਂ, ਰਾਤ ਤੇ ਰੇਤ ਜੰਮੀ ਹੋਈ ਆਈ, ਮੁਸ਼ਕਲ ਨਾਲ ਹੁਸੈਨ ਅੱਖਾਂ ਖੋਲੀਆਂ। ਇੰਝ ਕਰਕੇ ਡਿੱਠਾ, ਸਜਾਦ ਏ ਸਜਾਦ, ਤੇਰੀ ਦਾੜੀ ਚਿੱਟੀ, ਸਜਾਦ ਕਮਰ ਝੁੱਕ ਗਈ, ਬਾਬਾ ਦਾੜੀ ਤੇ ਤੁਹਾਡੀ ਵੀ ਚਿੱਟੀ, ਸਜਾਦ ਮੈਂ ਤੇ ਅਕਬਰ 'ਚ ਆਇਆ, ਮਾਤਮ ਕਰੀ ਹਾਏ ਕਰੀ ਮੈਂ ਲਫ਼ਜ਼ ਆਖਣ ਲੱਗਾ, ਸਜਾਦ ਮੈਂ ਗਾਜ਼ੀ 'ਚ ਆਇਆ। ਰੋਕਿਆ ਦੇ ਬਾਬਾ ਕਰਬਲਾ ਦੇ ਮੈਦਾਨ 'ਚ ਪੁੱਤਰ ਦੇ ਸੀਨੇ 'ਚੋਂ ਬਰਛੀ ਦਾ ਫਲ ਕੱਢਣਾ ਸੌਖਾ ਹੈ, ਫੁੱਫੀਆਂ ਨਾਲ ਕਦੇ ਉਸ ਬਾਜ਼ਾਰ, ਕਦੇ ਉਸ ਬਾਜ਼ਾਰ। ਅਦੇ ਬਾਬਾ ਲੋਕ ਪੱਥਰ ਮਾਰ ਕੇ ਦਿਨ, ਪੱਥਰ ਮਾਰੋ, ਬਾਗੀ ਦੀਆਂ ਭੈਣਾਂ ਆ ਗਈ। ਪੁਰਸਾ ਪੁਰਸਾ ਬੁਲੰਦ ਹੋਵੇ, ਪੁਰਸਾ ਬੁਲੰਦ ਹੋਵੇ, ਮੈਂ ਸਲਾਮ ਕਰਾਂ ਜੀ, ਮੈਂ ਸਦਕੇ ਜਾਵਾਂ ਮੇਰੀਆਂ ਮਾਵਾਂ ਭੈਣਾਂ। ਅੱਲਾ ਪਰਦੇ ਸਲਾਮਤ ਰੱਖੇ ਜਿਹੜਾ ਬੰਦਾ ਸ਼ਰਮ ਕਰਕੇ ਬੈਠਾ ਰਹਿੰਦਾ। ਸਰਚਾ ਮੈਂ ਇੱਕ ਲਫ਼ਜ਼ ਆਖਾਂ, ਇੱਜ਼ਤ ਹੁਸੈਨ ਦੀ ਕਸਮ, ਮੇਰਾ ਇਮਾਮ ਸਰ ਲੈ ਕੇ ਤੁਰ ਪਿਆ, ਇਸ ਬਗੈਰਤ ਨਾਲ ਇੱਕ ਲਾਂਤੀ ਕੁਰਸੀ 'ਤੇ ਬੈਠੇ ਜਿਹਦਾ ਨਾਮ ਹੈ ਹਾਰਿਸ ਬਿਨ ਵਕੀਦਾ। ਇਹ ਅਦੇ ਯਜ਼ੀਦ ਪਰੇਸ਼ਾਨ ਨਾ ਹੋ, ਮੈਂ ਵਾਅਦਾ ਕਰਦਾ ਹੈ ਬੱਚੀ ਅੱਜ ਦੇ ਬਾਅਦ ਨਹੀਂ ਰੋਂਦੀ। ਅਦੇ ਤੂੰ ਕਿਵੇਂ ਆਖ ਸਕਦਾ ਹੈ, ਅਦੇ ਮੇਸ ਪਿਓ ਤੇ ਧੀ ਦਾ ਪਿਆਰ ਡਿੱਠੋ ਹੋਈ, ਅਦੇ ਕਿੱਥੇ ਡਿੱਠਈ, ਅਦੇ ਕਰਬਲਾ, ਅਦੇ ਕਿਆ ਡਿੱਠਈ, ਅਦੇ ਵੇਦਰੀਆਂ ਪਿਓ ਖੇਮੇ, ਬੱਚੀ ਦਾਮਨ ਨਾ ਪਾਇਆ ਨਾਲ ਖੇਮੇ, ਅਦੇ ਪਿਓ ਮੈਦਾਨ 'ਚ, ਬੱਚੀ ਮੈਦਾਨ 'ਚ, ਸਰਚਾ ਜਿਹੜਾ ਸਾਰੀ ਜ਼ਿੰਦਗੀ ਨਹੀਂ ਰੋ ਸਕਿਆ, ਅਦੇ ਪਿਓ ਅਕਬਰ 'ਚ ਆਇਆ ਧੀ ਨਾਲ ਚਵਾਇਆ, ਅਦੇ ਪਿਓ ਗਾਜ਼ੀ 'ਚ ਆਇਆ ਧੀ ਨਾਲ ਚਵਾਇਆ, ਪਿਓ ਕਾਸਮ ਚੁਣਿਆ ਧੀ ਨਾਲ ਚੁਣਵਾਇਆ, ਜਿਹੜੇ ਹਲਕੇ ਦੇ ਮਾਤਮੀ ਹੋ, ਅਦੇ ਪਿਓ ਅਸਗਰ ਦਫਨਾਇਆ ਧੀ ਨਾਲ ਦਫਨਾਇਆ, ਇੱਕ ਵੇਲਾ ਹੀ ਆ ਜਿਹਾ ਆਏ ਜਿਹੜਾ ਮੈਨੂੰ ਬੱਚੀ ਨਜ਼ਰ ਨਹੀਂ ਆਈ, ਅਦੇ ਕਿਹੜਾ ਵੇਲਾ ਜਦੋਂ ਹੁਸੈਨ ਆਖਿਆ ਅੱਲਾ ਹੁਣ ਮੈਂ ਗਰੀਬ ਹਾਂ, ਅਦੇ ਮੈਂ ਆਖਿਆ ਜਾਂ ਮਰ ਗਈ ਹੈ ਜਾਂ ਸਮ ਗਈ ਆ, ਅਦੇ ਗੁਰਬਤ ਦਾ ਹੋਕਾ ਨਹੀਂ ਮੁੱਕਾ, ਪਹਿਰਾ ਕੇ ਹੱਥ ਵਜਾ ਕੇ ਪਈਆ ਦੀ ਬਾਬਾ ਗਰੀਬ ਨਾ ਸਦਾ। ਅੱਲਾਮਾਨ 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 ਜੀ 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 ਜੀ, ਅਦੀਏ ਬਾਬਾ ਗਰੀਬ ਨਾ ਸਡਾ ਜੇ ਮੈਂ ਜੀਂਦੀ ਹਾਂ। ਅਦੇ ਬੱਚੀ ਖੇਮੇ ਚੋਂ ਬਾਹਰ ਆਈ, ਮਾਫ਼ੀ ਦੇਵੇ, ਮੈਂ ਫਿਰ ਮਾਫ਼ੀ ਮੰਗਦਾ, ਅਜ਼ਾਦਾਰ ਦੀ ਜੁੱਤੀ ਦੀ ਧੂੜ ਦੇ ਬਰਾ ਜੀ ਕਰਾਂ, ਲੱਖ ਵਾਰੀ ਆਖਾਂ। ਅਦੇ ਬੱਚੀ ਖੇਮੇ ਚੋਂ ਬਾਹਰ ਆਈ, ਹੁਣ ਮੇਰੇ ਵੱਲ ਵੇਖੋ ਤੇ ਮੈਂ ਇੱਕ ਹੋਰ ਔਖਾ ਵੈਣ ਕਰਾਂ। ਅਦੇ ਨਿੱਕੇ ਨਿੱਕੇ ਹੱਥ ਕੰਬਦੇ, ਹੈਵਾਨਾਂ ਦੇ ਸਾਹਮਣੇ ਮੰਨਣ, ਹੈਵਾਨਾਂ ਦੇ ਸਾਹਮਣੇ ਹੱਥ ਬੰਨ ਕੇ, ਅਦੀਏ ਰਾਹ ਦਿਓ, ਮੈਂ ਸੈਯਦ ਜ਼ਾਦੀ ਹਾਂ,
ਰਾਧਿਓ ਮੈਂ ਬਤੂਲ ਸ਼ਾਬਾਸ਼ ਬਈ ਸ਼ਾਬਾਸ਼ ਰਾਧਿਓ ਮੈਂ ਵਕਤ ਦੀ ਬਤੂਲ ਹਾਂ ਹਰ ਬਿਨ ਵਕੀਦਾ ਦੇ ਯਜ਼ੀਦ ਚਿੱਬੇ ਤੇ ਮੈਂ ਬੈਠਾਂ ਵੇ ਧਾਰੀਆਂ ਹੈਵਾਨਾਂ ਦੀਆਂ ਗੋਡੀਆਂ ਜ਼ਮੀਨ 'ਚ ਲੱਗੀਆਂ ਨੇ ਇੱਕ ਮੈਨੂੰ ਆਪਣੀ ਜ਼ੁਬਾਨ 'ਚ ਦਿਨ ਰਾਹ ਛੋੜੋ ਸੱਯਦ ਜ਼ਾਦੀ ਆ ਗਈ ਜੁਮਲਾ ਮੈਂ ਅੱਖਾਂ 'ਤੇ ਔਲਾਦ ਵਾਲਾ ਬੰਦਾ ਹਾਏ ਨਾ ਕਰੇ ਤੂੰ ਜਾਣ ਹੁਸੈਨ ਦੀ ਧੀ ਜਾਣੇ ਅਦੇ ਹੈਵਾਨਾਂ ਦੇ ਘੋੜਿਆਂ ਦੇ ਸੁੰਮਾਂ ਨਾਲ ਬਹਿ ਬਹਿ ਕੇ ਗੁਜ਼ਰਦੀ ਆਈਏ ਅਤੇ ਰੋ ਕੇ ਅਦਰੀਏ ਬਾਬਾ ਧੀ ਮਿਲਣ ਪਈ ਆਉਂਦੀ ਆਈ ਬਾਬਾ ਦੁਆ ਮੰਗ ਮੈਂ ਤੈਨੂੰ ਮਿਲ ਪਵਾਂ ਨਾ ਆਵੇ ਉਹ ਬੰਦਾ ਮਜਲਸੇ ਜਿਹਨੂੰ ਪਤਾ ਹੈ ਔਲਾਦ ਵੀ ਹੈ ਅਤੇ ਮੈਂ ਹਾਏ ਨਹੀਂ ਕਰ ਸਕਿਆ ਇਸ ਬੱਚੇ ਤੋਂ ਲੈ ਕੇ ਭਾਈ ਤੋਂ ਲੈ ਕੇ ਬਜ਼ੁਰਗਾਂ ਤੋਂ ਜਿੱਥੇ ਜਿੱਥੇ ਆਵਾਜ਼ ਆ ਰਹੀ ਸੱਤ ਰੱਖਾਂ ਹੈਵਾਨ ਮੁੱਕ ਗਏ ਇਨਸਾਨ ਆ ਗਏ ਹਾਲਤ ਬਨ ਵਕੀਦਾ ਦੇ ਬੱਚੀ ਇੱਕ ਬੇਗਰਤ ਨੂੰ ਆਦੀ ਯਾ ਸ਼ੇਖ ਹਾਲ ਰਹਿ ਤੇ ਅਭੀ ਕਿੱਥੇ ਹੀ ਮੇਰਾ ਬਾਬਾ ਡਿੱਠੇ ਕੁੱਤੇ ਦਾ ਬੱਚਾ ਦੇ ਤੇਰੇ ਬਾਬੇ ਦਾ ਨਾਮ ਬੀਬੀ ਆਦੀ ਹੁਸੈਨ ਸੈਯਦਾ ਦਾ ਹੁਸੈਨ ਦਾ ਨਾਮ ਹੈ ਇਸ ਬੇਗਰਤ ਖੱਬੇ ਹੱਥ ਨਾਲ ਜ਼ੁਲਫਨ ਪੀਆਂ ਹੁਸੈਨ ਦੀ ਧੀ ਦੇ ਮੂੰਹ ਤੇ ਤਮਾਚਾ ਮਾਰਿਆ ਤਬੀਰ ਤੇ ਜਾਣ ਪਈਏ ਰੋ ਕੇ ਪਈਆ ਦੀਏ ਮਾਰ ਤੇ ਲਈ ਆਈ ਅਲਮਾਨ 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 ਵੈਣ ਬੁਲੰਦ ਜੀ ਕਰਾਂ ਮਾਰ ਤਲੀਏ ਹੁਣ ਤੇਰਾ ਸਾਹ ਕਿੱਥੇ ਮੇਰਾ ਬਾਬਾ ਅਦੇ ਬੱਚੀ ਜਣੀ ਫਿਰ ਉੱਠੀ ਆਪਣੀ ਅਬਾਹ ਨਾਲ ਆਪਣੀ ਚਾਦਰ ਨਾਲ ਆਪਣੇ ਚਿਹਰੇ ਤੋਂ ਧੂੜ ਸਾਫ਼ ਕੀਤੀ ਅਦੇ ਜਿਹੜੀ ਹਾਲਤ ਮੈਂ ਉੱਥੇ ਵੇਖੀ ਹੈ ਨਾ ਉਹ ਆਈ ਥੋੜ੍ਹੀ ਦੇਰ ਅੱਜ ਧੀ ਮਿਲ ਰਹੀ ਹੈ ਅਰਸੇ ਬਾਅਦ ਜਿਹੜੀ ਇਤਨਾ ਲਾਜ਼ਾ ਬਰਦਾਸ਼ਤ ਨਹੀਂ ਕਰਦੀ ਹੁਣ ਪਿਓ ਨੂੰ ਮਿਲ ਕੇ ਕੋਈ ਜ਼ਿੰਦਾ ਰਹਾ ਸੀ ਅੱਜ ਦੇ ਬਾਅਦ ਜ਼ਿੰਦਾ ਨਹੀਂ ਰਹਿੰਦੀ ਆਓ ਜਿਸ ਲਫਜ਼ ਵਾਸਤੇ ਮਿਹਨਤ ਕਰ ਆਇਆ ਮੈਂ ਬਹੁਤ ਘੱਟ ਪੜੇ 2018 ਐਸਾ ਸਾਲ ਆਇਆ ਜਿਸ ਸਾਲ 'ਚ ਮੈਂ ਮੁਹੰਮਦ ਦੀ ਇਸ ਧੀ ਦਾ ਜਿਹਨੂੰ ਪਾਕ ਸਕੀਨਾ ਦਿਨ ਇਸ ਧੀ ਦਾ ਔਖਾ ਦੁੱਖ ਪੜਿਆ ਔਰ ਉਹ ਦੁੱਖ ਪੜਿਆ ਜਿਹੜਾ ਜ਼ਾਕਰੀਨ ਤੇਰੇ ਡਰ ਤੋਂ ਨਹੀਂ ਪੜਦੇ ਅੱਜ ਮੇਰਾ ਦਿਲ ਮੈਂ ਪੜ ਜਾਵਾਂ ਉਹ ਮੈਂ ਸਦਕੇ ਜਾਵਾਂ ਮਾਫ਼ੀ ਦੇ ਦੇਵੇ ਬਾਣੀ ਦੀ ਹਸੀਅਤ ਨਾਲ ਇਸ ਵਾਸਤੇ ਲੁਕਾ ਨਹੀਂ ਸਕਦਾ ਮੇਰਾ ਇਮਾਮ ਸਰ ਲੈ ਕੇ ਤੁਰੇ ਪਿੱਛੋਂ ਕਮੀ ਨਾ ਬੋਲ ਕੇ ਦੇ ਸਜਾਦ ਕਰੇ ਸਰ ਨੂੰ ਕਿਸੇ ਹੋਰ ਬੀਬੀ ਹੱਥ ਲਾਇਆ ਮੈਂ ਤੇਰੀ ਕਣ 'ਤੇ ਜ਼ੁਲਮ ਕਰੇ ਸਾਂ ਮੇਰੀਆਂ ਮਾਵਾਂ ਭੈਣਾਂ ਮੈਂ ਮਿੰਨਤ ਕਰੇ ਸਾਂ ਤੁਸੀਂ ਅਸਗਰ ਦੀ ਪਾਕ ਅੰਮਾਂ ਨੂੰ ਇਸ ਬੀਬੀ ਦੀ ਮੁਕਾਣ ਦੇਵੇ ਹੈ ਔਰ ਜਿਹੜੇ ਜਵਾਨ ਮਾਤਮੀ ਜਿਹਨਾਂ ਦੇ ਘਾਰੀ ਪਰਦੇਦਾਰ ਦੀਆਂ ਬਹਿਣ ਲਾ ਪਰਦੇ ਸਲਾਮਤ ਰੱਖੇ ਇਤਨੀ ਹਾਇਕ ਕਰਿਆ ਜੋ ਇਸ ਬਹਿਣ ਦਾ ਫਿਰਾ ਤੁਹਾਡੇ ਤੇ ਰਾਜ਼ੀ ਹੋ ਕੇ ਜਾਵੇ ਇੱਜ਼ਤ ਹੁਸੈਨ ਦੀ ਕਸਮ ਮੇਰਾ ਇਮਾਮ ਸਰ ਲੈ ਕੇ ਤੁਰ ਪਿਆ ਜਿੰਦਾ ਆਉਂਦੇ ਦਰਵਾਜ਼ੇ 'ਤੇ ਆਇਆ ਹਰ ਬੀਬੀ ਉੱਠੀ ਕੋਈ ਝੋਲੀ ਵਧਾ ਕੇ ਅਦੀਏ ਬਿਸਮਿਲਾ ਮੇਰੇ ਵੀਰ ਦਾ ਸਰਮਿੰਦੇ ਕੋਈ ਅਦੀਏ ਬਿਸਮਿਲਾ ਮੇਰੇ ਸਰਦਾਰ ਦਾ ਸਰਮਿੰਦੇ ਬਾਕਰ ਬਾਬਾ ਦੇ ਸੋਚ ਕੇ ਚਵੇ ਮੇਰੀ ਕਣ ਜ਼ਖਮੀ ਹੈ ਮੈਂ ਡਾਢਾ ਥੱਕਾ ਹੋਇਆ ਮੈਂ ਸ਼ਾਮੇ ਗਰੀਬਾਂ ਮੈਂ ਬਿਸਮਿਲਾ ਕਰਾਂ ਮੈਂ ਬਿਸਮਿਲਾ ਕਰਾਂ ਮੈਂ ਗਰੀਬ ਹਾਂ ਮੈਂ ਸ਼ਾਮੇ ਗਰੀਬਾਂ ਦਾ ਲੁੱਟਾ ਹੋਇਆ ਕਿੱਥੇ ਮੇਰੀ ਮਾਸੂਮਾਂ ਦੀਵਾਰ ਨਾਲ ਮਾਸੂਮਾਂ ਜਲਦੀ ਆ ਬਾਬਾ ਮਿਲਣ ਯਾਦੀ ਬਿਸਮਿਲਾ ਅੱਜ ਗਰੀਬਾਂ ਦੀ ਯਾਦ ਕਿਵੇਂ ਆ ਗਈ ਇਸ ਇਲਾਕੇ ਦਾ ਗੈਰਤਮੰਦ ਆਧਾਰ ਜਿੱਥੇ ਬੈਠੀ ਹੈ ਜ਼ਮੀਨ ਤੇ ਲੇਟ ਗਈ ਆਦੀ ਬਿਸਮਿਲਾ ਅੱਜ ਮੇਰਾ ਦਿਲ ਹੈ ਮੈਂ ਪਿਓ ਦੇ ਉਧਾਰ ਲਹਾਵਾਂ ਮਾਸੂਮਾਂ ਕਿਹੜੇ ਉਧਾਰ ਆਦੀ ਵਸਦੇ ਵੇਲੇ ਬਾਬਾ ਸੀਨੇ 'ਤੇ ਸਮੈਂਦਾ ਅੱਜ ਉਜੜਿਆ ਵੇਲੇ ਮੈਂ ਪਿਓ ਨੂੰ ਸੀਨੇ 'ਤੇ ਸਮਾਵਾਂ ਸ਼ਾਹਪੁਰ ਵਾਲਿਆ ਤੂੰ ਸੁਣ ਕੇ ਚੁੱਪ ਕਰ ਗਿਆ ਕਿਵੇਂ ਮੰਨਾ ਉਸ ਬੰਦੇ ਨੂੰ ਸ਼ੀਆ ਜਿਹੜੇ ਘਰੇ ਚੌਲਾਦ ਬੰਦੇ ਆਏ ਨਹੀਂ ਸਹੀ ਅਜ਼ਾਦ ਕੀਤੀ ਗਾਜ਼ੀ ਦੇ ਕੱਟੇ ਬਾਜ਼ੂਆਂ ਦੀ ਕਸਮੇ ਪਿਓ ਦਾ ਸਰ ਸੀਨੇ 'ਤੇ ਰੱਖਿਆ ਦੀ ਬਾਬਾ ਕੁਝ ਦੁੱਖ ਦੱਸਣੇ ਨਾ ਸਈਆ ਦੀ ਆਵਾਜ਼ ਆਉਂਦੀ ਦੱਸ ਮੇਰੀ ਧੀ ਕਿਹੜੇ ਦੁੱਖੇ ਨਾ ਆਦੀਏ ਬਾਬਾ ਤੇਰੇ ਟੁਰਨ ਦੀ ਦੇਰ ਆਈ ਮੈਨੂੰ ਵੱਖਰੇ ਉੱਠ ਨਾਲ ਬੰਨ ਛੋੜਿਆ ਆਦੀਏ ਬਾਬਾ ਉੱਠ ਦੇ ਬਹਾਨੇ ਮੇਰੇ ਪੈਰਾਂ 'ਤੇ ਤਾਜ਼ੀਆਂ ਨੇ ਮਰਿੰਦੇ ਰਹੇ ਆਦੀਏ ਬਾਬਾ ਸ਼ਾਮ ਦੇ ਬਾਜ਼ਾਰ 'ਚੋਂ ਲੱਗਦੀ ਪਈਆਂ ਵਾ ਤਰੇ ਬੱਚੀਆਂ ਮਕਾਨ ਦੀ ਛੱਤ 'ਤੇ ਖੜੀਆਂ ਨਾ ਇੱਕ ਬੱਚੀ ਅਕਲ ਮਾਰ ਕਦੀਏ ਕੈਦਣ ਤੇਰਾ ਮੇਲਾ ਲਿਬਾਸ ਹੈ ਰੁਕ ਜਾ ਮੇਰੀ ਮਾਂ ਨੇ ਸਦਕੇ ਦੇ ਕੱਪੜੇ ਬਣਾਏ ਨਾ ਰੁਕ ਜਾ ਮੈਂ ਤੈਨੂੰ ਕੱਪੜੇ ਦੇਵਾਂ ਮੈਂ ਆਦੀ ਰਹੀ ਹਾਂ ਸਈਦਾ ਸਾਡੇ ਉੱਤੇ ਸਦਕਾ ਹਰਾਮ ਹੈ ਜਿਹਦੇ ਘਰੇ ਚਲਾ ਜਿਹੜੇ ਹਲਕੇ ਦੇ ਮਾਤਮੀ ਸਰ ਚੋ ਆਦੀਏ ਬਾਬਾ ਸਜਾਦ ਕੋਲੋਂ ਪੁੱਛ ਲੈ ਆਦੀਏ ਬਾਬਾ ਦੁੱਖ ਸਜਾਦ ਨੂੰ ਨਹੀਂ ਦੱਸਿਆ ਆਦੀਏ ਬਾਬਾ ਤੇਰੀਆਂ ਭੈਣਾਂ ਤੇਰੀਆਂ ਧੀਆਂ ਆਦੀਏ ਬਾਬਾ ਅੱਖਾਂ ਖੋਲ ਅਜ ਦੱਸਾ ਮਾਸੂਮਾ ਕਿਹੜਾ ਦੁੱਖ ਹੈ ਆਦੀਏ ਬਾਬਾ ਜਿਵੇਂ ਤੇਰੀ ਮਾਂ ਦੀਆਂ ਪਸਲੀਆਂ ਤਰੁੱਟੀਆਂ ਅੱਖਾਂ ਖੋਲ ਤੇਰੀ ਧੀ ਦੀਆਂ ਪਸਲੀਆਂ ਤਰੁੱਟ ਗਈਆਂ ਆਦੀਏ ਬਾਬਾ ਬੁੱਢੜੀ ਹੋ ਗਈ ਆਦੀਏ ਬਾਬਾ ਵਾਲ ਸਫੈਦ